पंजाब विधानसभा चोणों का कुछ ही समा बाकी रह गया है। सारिया पार्टियां अपने अपने तरीके दे नाल चोण प्रचार कर चुकी हैं, लेकिन कुछ अजिहे लोग भी ने जिहड़े लोगों नूं वध तों वध वोट करन दी अपील कर रहे हैं, और इहदे विच ही शुमार है एक 12 साल का मुंडा जिहड़ा प्रधानमंत्री राष्ट्रीय बाल पुरस्कार विजेता है, मिधांश कुमार गुप्ता। वो एक खास तरीके दे नाल लोगों नूं अवेयर कर रहा है कि तुसीं वध तों वध वोटां डालो। मिधांश, तुसी राष्ट्रीय बाल पुरस्कार भी जीते है, तो हुण इह किवें आइडिया आया कि लोगों नूं ज़्यादा वध तों वध जिहड़ी वोट करन दी अपील की जाए? बट सानू अज की डेट से जो साडे वर्गे समझदार लोग है उन्होंने वोट पाने की लोड़ है, बिकॉज साढ़े पहले वाले भी ठीक नहीं रहा इन्ना एक्सपीरियंस पंजाब दे विच, तां करके हुण सानू एक नवी सरकार लियानी पैनी है। एंड मैं यही नहीं कहता मैं कोई पार्टी का मैं कोई सपोर्ट नहीं करता, मैं सिर्फ यही कहना भी सानू लीडर देखना चाहिए। हुण जिदा मान लो मैं जलंधर सेंट्रल तो हाँ, तो सानू यही नहीं देखना चाहिए भी जी कांग्रेस है आम आदमी है या अकाली है, सानू उन्होंने लीडर देखने चाहिए भी कौन कैंडीडेट है, बिकॉज उन्होंने करैक्टर पर डिपेंड करता है भी वो साडे लिए आने वाले भविष्य की करेंगे। तो जिहड़े पैरामीटर जिन्हों आप कह सकते हैं तो वह है जिदा उन्होंने कोई क्रिमिनल चार्जेस नहीं होने चाहिए भी, जे वो पहले ही क्रिमिनल है तो उन्होंने को पावर भी आ जाऊगी तो वो होर भी ज़्यादा वध के क्रिमिनल करेंगे। दैन उस तो बाद जो उन्होंने एक बैकग्राउंड है वो साफ होनी चाहिए है, एंड वो मिलनसार होने चाहिए। एक तो होंगे ना भी घर च ही बैठे हुए हैं बस वो लोगों गल नहीं कर रहे, जो मुद्दा एक अद्धे आ गया वो उन्होंने सोल्व करता, नहीं उन्होंने लोगों के जाना चाहिए, लोगों के मुद्दे चकने चाहिए है, विधानसभा दे विच फाइट करना चाहिए भी साड़ी कॉन्स्टिट्यूएंसी का मुद्दा है तो तुसी इहनू सोल्व करो, तुसी सानू सोल्यूशन दसो, तो इदा का ही लीडर चुनना चाहिए है। तो मेरा जिहड़ा एक स्लोगन है वो वोट फॉर लीडर नॉट फॉर पार्टी, तो हुण असी सारे वोट करिए, कल ही कुछ ही समा कुछ ही घंटे बाकी है तो हुण सानू वोट करना है तो एक चंगी सरकार नूं लियाना। तो जिहड़ा तुसी लिखिया कि मिशन खुशहाल पंजाब, इहदा की कॉन्सेप्ट है? मिशन खुशहाल पंजाब भी मेरा ये वोटिंग का ही है जिदे विच मैं पूरे पंजाब नू कवर किया है, 23 डिस्ट्रिक्ट में जाके उत्थे एक मैं विचार दिता है, प्लांट लगाया है, तो उत्थे लोगों नाल जन संवाद किया है भी तुसी दसो वोट करनी क्यों जरूरी है, तो जिहड़े लोग घर बैठे होंगे वोटिंग वाले दिन तो उन्होंने तुसी की मैसेज देना चाहोगे? इस तरीके नाल थोड़े बहुत क्वेश्चन पूछे है तो लोगों नू मैं अवेयर किया है भी सानू वोट करनी चाहिए है। अलग अलग कोटेशन हर डिस्ट्रिक्ट जाके मैं उत्थे वीडियोज बनाई हैं, लोगों तक वायरल की है भी अब असी किस तरीके नाल एक लीडर नूं चुन सकते हैं। कुछ अजिहे लोग भी तुहानूं फील्ड दे विच मिले जिहड़े जिन्हां दा विचार नहीं सीगा वोट पाउण दा ते हुण उन्होंने अपना मन बदलिया? बिल्कुल इदां दे सीगे, जिदा मैं ज़्यादातर यंगस्टर नूं कहूँगा, बिकॉज उन्हां दा यह हैगा भी साडा वोटिंग दे विच कोई इंट्रस्ट नहीं, वह कहिंदे सानूं रोज़गार चाहिए, बट रोज़गार दूगा कौन, वह भी तो एक लीडर ही दूगा ना, तो इस करके सानूं वोट पानी पैनी है तो एक इदां दे लीडर नूं पानी पैनी है तुहाडी जिहड़ी भी प्रॉब्लम है वह उन्हें सोल्व कर सके। तो इदां दा हो नहीं सकता भी लीडर इक्को दिन च कोई बन जूगा, उहदा पहला कोई बैकग्राउंड भी तो हुंदा है, तो जे उस लीडर ने कोई मेहनत ही नहीं की, कोई सोसाइटी लई काम ही नहीं किया तो असीं उस व्यक्ति नूं नहीं चूज़ कर सकते। उदी जगह जिन्हें पहले ही कई मुद्दों के उत्ते उन्हें एक्शन लिता है तो उन्हें लोगों की हेल्प की है, असी उन्हों फिर भी चुन सकते हैं। तुहाडी उम्र महज 12 साल है, तुहाडी हजे वोट भी नहीं, 6 साल होर लगनगे, तुसी तो जिहड़ा 2027 दे विच भी वोट नहीं पा पाओगे, लेकिन किवें आइडिया आया कि जिहड़े लोकी ने उन्हां नूं जागरूक किया जाए? वो इस तरीके नाल आया बिकॉज कितने ना कि एज अ चाइल्ड वो लोग थोड़ा इमोशनली कनैक्ट होंगे है भी जो एक बच्चा कह रहा है तो लोग उन्होंने सुनते हैं भी सुनिए भी हाँ बच्चा कह की रहा है, तो इस वजह नाल मैं इन्हों शुरू किया, नहीं तो मेरे पेरेंट्स भी कर सकते सी, वो तो एलीजिबल भी है वोट करने लिए, मैं ये क्यों किया इस करके ताकि लोगों एक जो थॉट है वो लोगों तक पहुँचे, नहीं तो अदरवाइज तो सारे लोग कहते रहते वोट करो बट जो एक बच्चा कहता तो वह अलग ही इंपैक्ट पैदा लोगों का। ਤੁਹਾਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ 2022 ਵੀ ਮਿਲਿਆ ਹੈ ਅਤੇ ਉਸ ਵੇਲੇ ਤੁਹਾਡੀ ਪ੍ਰਧਾਨ ਮੰਤਰੀ ਜੀ ਨਾਲ ਗੱਲ ਵੀ ਹੋਈ ਸੀ, ਕਿਵੇਂ ਦਾ ਪ੍ਰਾਊਡ ਫੀਲ ਹੁੰਦਾ ਕਿ ਇੱਕ ਪ੍ਰਧਾਨ ਮੰਤਰੀ ਖੁਦ ਤੁਹਾਡੇ ਨਾਲ ਗੱਲ ਕਰਦਾ ਅਤੇ ਕੀ ਉਸ ਵੇਲੇ ਗੱਲਾਂ ਉਹਨਾਂ ਦੇ ਨਾਲ ਹੋਈ ਸੀ ਤੁਹਾਡੀ? ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ, ਮਤਲਬ ਇੱਕ ਨਰਵਸਨੈਸ ਵੀ ਸੀਗੀ ਬਟ ਇੱਕ ਕੌਨਫੀਡੈਂਸ ਵੀ ਸੀਗਾ ਵੀ ਹਾਂ ਸਾਡੇ ਪ੍ਰਧਾਨ ਮੰਤਰੀ ਜੀ ਨਾਲ ਸਾਨੂੰ ਗੱਲ ਕਰਨ ਦਾ ਮੌਕਾ ਮਿਲ ਰਿਹਾ ਹੈ, ਅਤੇ ਉਹਨਾਂ ਨੇ ਮੈਨੂੰ ਨਮਸਤੇ ਕੀਤੀ, ਮਤਲਬ ਇਟ ਵਾਸ ਰੀਅਲੀ ਅ ਬਿਗ ਮੂਮੈਂਟ ਕਿ ਹੈ ਨਾ, ਮਤਲਬ ਸਾਡੇ ਪ੍ਰਧਾਨ ਮੰਤਰੀ ਜੀ ਮੈਨੂੰ ਨਮਸਤੇ ਕਰ ਰਿਹਾ, ਤਾਂ ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਵਿਸ਼ੇ 'ਤੇ ਦੱਸੋ ਵੀ ਤੁਸੀਂ ਕੀ ਕੁਛ ਕੀਤਾ ਹੈ, ਤਾਂ ਉਦੋਂ ਬਾਅਦ ਮੈਂ ਆਪਣਾ ਕਰੋਨਾ ਕਾਲ ਦੇ ਵਿੱਚ ਜਿੰਨੇ ਵੀ ਪੋਰਟਲਸ ਬਣਾਏ ਸੀ ਉਹ ਸਾਰੇ ਮੈਂ ਉਹਨਾਂ ਨੂੰ ਦੱਸੇ, ਉਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਕਿੰਨੇ ਲੋਕ ਕਨੈਕਟ ਹੋਏ ਸੀ, ਬਿਕੋਜ਼ ਜਿਹੜਾ ਮੇਰਾ ਪੋਰਟਲ ਸੀਗਾ coronafreeworld.com ਉਹਦੇ ਵਿੱਚ ਇੱਕ ਟੈਲੀਮੈਡੀਸਨ ਨੰਬਰ ਲਾਂਚ ਕੀਤਾ ਸੀ ਜਿਹਦੇ ਉੱਤੇ ਕੋਈ ਵੀ ਆਊਗਾ ਤਾਂ ਉਹ ਡਾਇਰੈਕਟਲੀ ਡਾਕਟਰ ਨਾਲ ਕਨੈਕਟ ਹੋ ਜੂਗਾ, ਅਤੇ ਇਸ ਕਰਕੇ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਨਾਲ ਕਿੰਨੇ ਲੋਕ ਕਨੈਕਟ ਸੀਗੇ, ਅਤੇ ਐਂਡ ਦੈਨ ਉਹਨਾਂ ਨੂੰ ਮੈਂ ਦੱਸਿਆ ਵੀ ਇੰਨੇ ਲੋਕ ਸੀਗੇ ਆਲ ਓਵਰ ਇੰਡੀਆ ਤੋਂ, ਦੈਨ ਉਹਨਾਂ ਨੇ ਮੈਨੂੰ ਇੱਕ ਬਹੁਤ ਮਜ਼ਾਕੀਆ ਦਾ ਸਵਾਲ ਵੀ ਪੁੱਛਿਆ ਵੀ ਤੁਹਾਨੂੰ ਇਹ ਆਦਤ ਕੀ
ਕੀ ਨੇ ਪਾਈ ਤੁਹਾਡੇ ਪੇਰੈਂਟਸ ਨੇ ਪਾਈ ਹੈ ਤੁਸੀਂ ਆਪ ਹੀ ਇਹਨੂੰ ਕਲਟੀਵੇਟ ਕੀਤਾ ਤਾਂ ਉਹਦੇ ਬਾਰੇ ਦੱਸਿਆ ਵੀ ਸਰ ਇਹ ਤਾਂ ਮੇਰੇ ਪੇਰੈਂਟਸ ਦੀ ਦੇਣ ਹੈ ਵੀ ਮੈਂ ਅੱਜ ਇੰਨਾ ਕੁਛ ਕਰ ਪਾ ਰਿਹਾ ਹਾਂ ਬਿਕੋਜ਼ ਜਿਹੜਾ ਵੀ ਬੱਚਾ ਕੁਛ ਕਰ ਪਾਉਂਦਾ ਉਹਦੇ ਪਿੱਛੇ ਕਿਸੇ ਦਾ ਹੱਥ ਹੁੰਦਾ ਅਤੇ ਮੇਰੀ ਜਿਹੜੀ ਸਕਸੈਸ ਸਟੋਰੀ ਹੈ ਉਹਦੇ ਪਿੱਛੇ ਮੇਰੇ ਪੇਰੈਂਟਸ ਦਾ ਹੀ ਹੱਥ ਹੈ ਉਹਨਾਂ ਨੇ ਮੈਨੂੰ 100% ਸਪੋਰਟ ਦਿੱਤਾ ਅਤੇ ਅੱਗੇ ਵੀ ਦਿੰਦੇ ਰਹਿਣਗੇ ਐਂਡ ਉਹਨਾਂ ਨੇ ਮੈਨੂੰ ਇਹ ਵੀ ਪੁੱਛਿਆ ਵੀ ਤੁਸੀਂ ਵੱਡੇ ਹੋ ਕੇ ਕੀ ਕਰਨਾ ਚਾਹੋਗੇ ਸਟਾਰਟਅਪ ਕਰੋਗੇ ਜਾਂ ਕੋਈ ਨੌਕਰੀ ਕਰੋਗੇ ਤਾਂ ਮੈਂ ਤਾਂ ਹੁਣੇ ਆਪਣੀ ਕੰਪਨੀ ਚਲਾ ਰਿਹਾ ਅੰਤਪਕੁਰ ਪ੍ਰਾਈਵੇਟ ਲਿਮਿਟਡ ਜਿਹਦੇ ਵਿੱਚ ਖੁਦ ਆਪਣੀ ਕੰਪਨੀ ਚਲਾ ਰਹੇ ਹੋ ਹਾਂਜੀ ਬਿਲਕੁਲ ਅਤੇ ਮੈਂ ਉਹ ਐਜ਼ ਸੀਈਓ ਚਲਾ ਰਿਹਾ ਅਤੇ ਉਹਨੂੰ 1.5 ਸਾਲ ਹੋ ਗਿਆ ਸਟਾਰਟ ਕੀਤੇ ਨੂੰ ਅਗਸਤ ਦੇ ਵਿੱਚ ਕੀਤੀ ਸੀਗੀ 2020 ਦੇ ਵਿੱਚ ਐਂਡ ਉਦੋਂ ਉਹਦੇ ਵਿੱਚ ਮੈਂ ਕੋਡਿੰਗ ਸਿਖਾਉਂਦਾ ਸੀਗਾ ਪ੍ਰੋਗਰਾਮਿੰਗ ਬੱਚਿਆਂ ਨੂੰ ਬਟ ਹੁਣ ਮੈਂ ਉਹਨੂੰ ਬੰਦ ਕਰਤਾ ਸੀਗਾ ਬਿਕੋਜ਼ ਆਫ ਮਾਈ ਮਿਸ਼ਨ ਖੁਸ਼ਹਾਲ ਪੰਜਾਬ ਅਤੇ ਉਸ ਤੋਂ ਬਾਅਦ ਹੁਣ ਦੁਬਾਰਾ ਮੈਂ ਵਰਕਿੰਗ ਸਟਾਰਟ ਕਰੂੰਗਾ ਉਹਦੀ ਅਤੇ ਜਿਹੜੀ ਇਲੈਕਟੋਰਲ ਪੋਲੀਟਿਕਸ ਹੈ ਪੰਜਾਬ ਦੀ ਜਿਵੇਂ ਤੁਸੀਂ ਜਾਗਰੂਕ ਵੀ ਕਰ ਰਹੇ ਹੋ ਲੋਕਾਂ ਨੂੰ ਲੱਗਦਾ ਹੈ ਕਿ ਪੰਜਾਬ ਜਿਹੜਾ ਇੱਕ ਵਾਰ ਫਿਰ ਖੁਸ਼ਹਾਲ ਹੋਏਗਾ ਪੰਜਾਬ ਮੇਰੀ ਤਾਂ ਕੋਸ਼ਿਸ਼ ਇਹੀ ਹੈ ਵੀ ਅਸੀਂ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਈਏ ਅਤੇ ਖੁਸ਼ਹਾਲ ਹੋਊਗਾ ਕਿੱਦਾਂ ਇਸ ਤਰੀਕੇ ਨਾਲ ਹੋਊਗਾ ਵੀ ਜਦੋਂ ਲੋਕ ਵੋਟ ਪਾਉਣਗੇ ਉਸ ਤੋਂ ਬਾਅਦ ਹੀ ਇੱਕ ਚੰਗਾ ਲੀਡਰ ਜਦੋਂ ਆਊਗਾ ਇੱਕ ਚੰਗੀ ਸਰਕਾਰ ਆਊਗੀ ਤਾਂ ਹੀ ਤਾਂ ਸਾਡਾ ਪੰਜਾਬ ਖੁਸ਼ਹਾਲ ਹੋ ਸਕਦਾ ਅਤੇ ਇਸੇ ਕਰਕੇ ਮੈਂ ਲੋਕਾਂ ਨੂੰ ਜਾਗਰੂਕ ਕਰ ਰਹੀ ਹਾਂ ਜ਼ਿਆਦਾ ਤੋਂ ਜ਼ਿਆਦਾ ਸ਼ੁਕਰੀਆ ਤੋਂ ਇਹ ਸੀ ਮਿਧਾਂਸ਼ ਕੁਮਾਰ ਗੁਪਤਾ ਜਿਹੜੇ ਰਾਸ਼ਟਰੀ ਬਾਲ ਪੁਰਸਕਾਰ ਵਿਜੇਤਾ ਨੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਨਾਲ ਖੁੱਲ੍ਹ ਗੱਲ ਕੀਤੀ ਸੀ ਅਤੇ ਹੁਣ ਉਹਨਾਂ ਨੇ ਪੰਜਾਬ ਚੋਣਾਂ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਵੋਟਿੰਗ ਕਰਨ ਦਾ ਇੱਕ ਮਿਸ਼ਨ ਸ਼ੁਰੂ ਕੀਤਾ ਹੈ ਖੁਸ਼ਹਾਲ ਪੰਜਾਬ ਅਤੇ ਲੋਕਾਂ ਦੇ ਵਿੱਚ ਜਾ ਰਹੇ ਇੱਕ ਮੁੰਡਾ ਔਰ ਇੱਕ ਅਪੀਲ ਕਰ ਰਿਹਾ 12 ਸਾਲ ਦਾ ਇੱਕ ਬੱਚਾ ਜਿਸ ਨੂੰ ਇੰਨਾ ਵੱਡਾ ਇੱਕ ਮੁਕਾਮ ਇਸ ਘੱਟ ਉਮਰ ਦੇ ਵਿੱਚ ਹਾਸਿਲ ਹੋਇਆ ਹੁਣ ਵੇਖਣਾ ਹੋਏਗਾ ਕਿ ਲੋਕ ਜਿਹੜੇ ਨੇ ਉਹ ਕਿੰਨੇ ਕਨੈਕਟ ਹੋ ਪਾਉਂਦੇ ਨੇ ਅਤੇ ਪੰਜਾਬ ਦਾ ਕੀ ਮਤ ਪ੍ਰਤੀਸ਼ਤ ਹੈ ਇਸ ਵਾਰੀ ਕੁਛ ਵੱਧ ਸਕਦਾ ਹੈ ਮਿਧਾਂਸ਼ ਕੁਮਾਰ ਗੁਪਤਾ ਦਾ ਜਿਹੜਾ ਮਿਸ਼ਨ ਹੈ ਮਿਸ਼ਨ ਖੁਸ਼ਹਾਲ ਪੰਜਾਬ ਉਹਦੇ ਵਿੱਚ ਉਹਨਾਂ ਦੀ ਮਾਂ ਮੋਨਿਕਾ ਗੁਪਤਾ ਵੀ ਜਿਹੜੀ ਹੈ ਉਹ ਆਪਣੇ ਯੋਗਦਾਨ ਪਾ ਰਹੀ ਹੈ ਤੁਸੀਂ ਕਿਵੇਂ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹੋ ਕਿ ਵੱਧ ਤੋਂ ਵੱਧ ਜਿਹੜੀ ਹੈ ਵੋਟਿੰਗ ਲੋਕ ਕਰਨ ਸਰ ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਬੇਟੇ ਨੇ ਇਹ ਸੋਸ਼ਲ ਵਰਕ ਕਰਨ ਦੀ ਸੋਚੀ ਉਹਦੇ 'ਚ ਅਸੀਂ 23 ਜ਼ਿਲ੍ਹੇ ਕਵਰ ਕੀਤੇ ਅਤੇ ਲੋਕਾਂ ਨੂੰ ਕਿਹਾ ਕਿ ਨਹੀਂ ਵੋਟ ਕਰੋ ਇਹ ਜ਼ਰੂਰੀ ਹੈ ਚਾਹੇ ਕਿਸੇ ਨੂੰ ਵੀ ਕਰੋ ਬਟ ਕੋਸ਼ਿਸ਼ ਸਾਡੀ ਇਹ ਕਿ ਅੱਛੇ ਲੀਡਰ ਨੂੰ ਕਰਨ ਤਾਂ ਕਿ ਜਿਹੜਾ ਸਾਡਾ ਮਿਸ਼ਨ ਹੈ ਖੁਸ਼ਹਾਲ ਪੰਜਾਬ ਉਹਨੂੰ ਕਿਤੇ ਨਾ ਕਿਤੇ ਅਸੀਂ ਅਚੀਵ ਕਰ ਸਕੀਏ ਅਤੇ ਦੂਸਰੀ ਚੀਜ਼ ਇਹ ਹੈ ਕਿ ਜਿੱਦਾਂ ਕਿ ਮੇਰਾ ਬੇਟਾ ਪ੍ਰੋਗਰਾਮਿੰਗ ਵੀ ਸਿਖਾਉਂਦਾ ਉਹਦੇ ਵਾਸਤੇ ਅਸੀਂ ਇੱਕ ਚੀਜ਼ ਸੋਚੀ ਹੈ ਕਿ ਜੋ ਵੀ ਬੱਚਾ 8 ਤੋਂ ਲੈ ਕੇ 15 ਸਾਲ ਦੀ ਉਮਰ ਦਾ ਜੋ ਵੀ ਬੱਚਾ ਆਪਣੇ ਪੇਰੈਂਟਸ ਨਾਲ ਚੋਣ ਨਿਸ਼ਾਨ ਦੇ ਨਾਲ ਫੋਟੋ ਖਿੱਚ ਕੇ ਸਾਨੂੰ ਅਪਲੋਡ ਕਰੂਗਾ ਉਸ ਬੱਚੇ ਨੂੰ ਅਸੀਂ ਫ੍ਰੀ ਪ੍ਰੋਗਰਾਮਿੰਗ ਵੀ ਸਿਖਾਵਾਂਗੇ ਤਾਂ ਇੱਕ ਬੱਚਾ ਨੂੰ ਹੋਰ ਵੀ ਇੱਕ ਸਕੀਮ ਜਿਹੜੀ ਦਿੱਤੀ ਗਈ ਹੈ ਤਾਂ ਕਿ ਉਹ ਆਪਣੇ ਪੇਰੈਂਟਸ ਨੂੰ ਮਜਬੂਰ ਕਰਨ ਬੂਥ ਦੇ ਉੱਤੇ ਲੈ ਕੇ ਜਾਣ ਵੋਟਿੰਗ ਕਰਨ ਦੇ ਲਈ ਤਾਂ ਕਿ ਵੱਧ ਤੋਂ ਵੱਧ ਵੋਟਿੰਗ ਹੋਏ ਮਿਸ਼ਨ ਖੁਸ਼ਹਾਲ ਪੰਜਾਬ ਦਾ ਇੱਕੋ ਹੀ ਮਕਸਦ ਹੈ ਕਿ ਵੋਟਿੰਗ ਪ੍ਰਤੀਸ਼ਤ ਵਧੇ ਲੋਕ ਆਪਣੇ ਡੈਮੋਕ੍ਰੈਟਿਕ ਰਾਈਟ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਅਤੇ ਕੁੱਲ ਮਿਲਾ ਕੇ ਜਿਹੜੇ 8 ਤੋਂ 15 ਸਾਲ ਦੇ ਬੱਚੇ ਆਪਣੇ ਪੇਰੈਂਟਸ ਨੂੰ ਲੈ ਕੇ ਜਾਣਗੇ ਵੋਟਿੰਗ ਦੇ ਲਈ ਔਰ ਉਸ ਤੋਂ ਬਾਅਦ ਉਹ ਆਪਣੀ ਸੈਲਫੀ ਉਹਨਾਂ ਦੇ ਨਾਲ ਖਿੱਚ ਕੇ ਭੇਜਣਗੇ ਉਹਨਾਂ ਨੂੰ ਮਿਧਾਂਸ਼ ਕੁਮਾਰ ਗੁਪਤਾ ਫ੍ਰੀ ਪ੍ਰੋਗਰਾਮਿੰਗ ਵੀ ਸਿਖਾਉਣਗੇ